ਜੀ ਆਇਆਂ ਨੂੰ। ਮੈਂ ਸੰਗੀਤ 'ਤੇ ਚੱਲੀ ਸੀ ਅਤੇ ਮੈਂ ਕਿਹਾ ਕਿਉਂ ਨਾ ਮੈਂ ਤੁਹਾਡੇ ਲਈ ਸੰਗੀਤ ਦਾ ਲੁੱਕ ਲੈ ਕੇ ਆਵਾਂ। ਹੁਣ ਅੱਜ ਕੱਲ੍ਹ ਵੈਡਿੰਗ ਦਾ ਸੀਜ਼ਨ ਚੱਲ ਰਿਹਾ ਤਾਂ ਮੈਂ ਸੋਚਿਆ ਇਹ ਵਾਲੇ ਲੁੱਕ ਲਈ ਮੈਂ ਥੋੜ੍ਹਾ ਜਿਹਾ ਡਰਾਮੈਟਿਕ ਬਣਾਵਾਂ ਅਤੇ ਇਸ ਲੁੱਕ ਲਈ ਮੈਂ ਪਰਾਂਦੀ ਵੀ ਲਗਾਈ ਆ। ਮੈਨੂੰ ਉਮੀਦ ਆ ਤੁਹਾਨੂੰ ਇਸ ਲੁੱਕ ਪਸੰਦ ਆਵੇਗਾ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲੇ ਮੈਂ ਆਪਣੇ ਭਰਵੱਟੇ ਭਰਨ ਲੱਗੀ ਹਾਂ। ਬੈਨੀਫਿਟ ਦਾ ਪ੍ਰੋਡਕਟ ਹੈਗਾ ਇਹ ਵਾਲਾ ਅਤੇ ਇਹ ਹੈਗਾ ਪ੍ਰੀਸਾਈਸਲੀ ਮਾਈ ਬਰਾਊ। ਤੁਸੀਂ ਇਹ ਪ੍ਰੋਡਕਟ ਮੇਰੇ ਹੋਰ ਵੀ ਟਿਊਟੋਰੀਅਲ 'ਚ ਦੇਖਿਆ ਹੋਊਗਾ। ਇਹ ਮੈਨੂੰ ਬਹੁਤ ਪਸੰਦ ਆ ਇਹ ਵਾਲਾ ਪ੍ਰੋਡਕਟ। ਇਹ ਜਿਹੜਾ ਪ੍ਰੋਡਕਟ ਹੈਗਾ ਇਹਦੇ ਦੋ ਪਾਸੇ ਹੈਗੇ ਆ। ਇੱਕ ਪਾਸੇ ਇਹਦਾ ਪ੍ਰੋਡਕਟ ਆ ਜਿਹੜੀ ਪੈਨਸਲ ਆ ਆਈਬ੍ਰੋ ਦੀ, ਅਤੇ ਦੂਸਰੇ ਪਾਸੇ ਇਹਦੇ ਸਪੂਲੀ ਆ। ਅਤੇ ਇਹ ਜਿਹੜੀ ਸਪੂਲੀ ਆ ਜਿੱਦਾਂ ਕੰਘੀ ਹੁੰਦੀ ਆ ਉੱਦਾਂ ਹੀ ਆ। ਤੁਹਾਨੂੰ ਦਿਸਦਾ ਹੀ ਹੋਊਗਾ ਮੇਰੇ ਭਰਵੱਟੇ ਕਾਫੀ ਮੋਟੇ ਆ ਅਤੇ ਮੈਂ ਜ਼ਿਆਦਾ ਆਪਣੇ ਭਰਵੱਟੇ ਭਰਦੀ ਨਹੀਂ ਹੁੰਦੀ। ਮੈਂ ਥੋੜ੍ਹਾ ਜਿਹਾ ਆਪਣੇ ਭਰਵੱਟਿਆਂ ਨੂੰ ਅੱਗੇ ਥੋੜ੍ਹਾ ਜਿਹਾ ਭਰਦੀ ਹੁੰਦੀ ਹਾਂ ਅਤੇ ਥੋੜ੍ਹਾ ਜਿਹਾ ਆਰਚ ਦੇ ਵਿੱਚ। ਹੁਣ ਜਿਹੜਾ ਪ੍ਰੋਡਕਟ ਲੱਗ ਚੁੱਕਾ ਆ, ਫਿਰ ਮੈਂ ਜਿਹੜੀ ਸਪੂਲੀ ਵਾਲਾ ਪਾਸਾ ਆ ਉਹਦੇ ਨਾਲ ਜਿੱਦਾਂ ਕੰਘੀ ਮਾਰੀ ਦੀ ਹੈ ਇੱਦਾਂ ਕਰੀਦਾ ਆਈਬ੍ਰੋ ਨੂੰ। ਇਹਦੇ ਨਾਲ ਕੀ ਹੁੰਦਾ, ਤੁਹਾਡੇ ਜਿਹੜਾ ਪ੍ਰੋਡਕਟ ਆ ਬਹੁਤ ਅੱਛੀ ਤਰ੍ਹਾਂ ਬਲੈਂਡ ਹੋ ਜਾਂਦਾ। ਹੁਣ ਮੈਂ ਅੱਖਾਂ ਦੇ ਆਸ-ਪਾਸ ਟੇਪ ਲਾ ਚੁੱਕੀ ਹਾਂ ਅਤੇ ਹੁਣ ਮੈਂ ਆਪਣੀਆਂ ਅੱਖਾਂ ਨੂੰ ਪ੍ਰੀਪੇਅਰ ਕਰਨ ਲੱਗੀ ਹਾਂ ਆਈ ਸ਼ੈਡੋ ਲਈ। ਅਤੇ ਇਹ ਹੈਗਾ ਮੇਬਲੀਨ ਤੋਂ। ਇਹਦਾ ਨਾਂ ਹੈਗਾ ਏਜ ਰਿਵਾਈਂਡ ਇਰੇਸਰ ਅਤੇ ਇਹਦਾ ਸ਼ੇਡ ਜਿਹੜਾ ਹੈਗਾ ਇਹ ਹੈਗਾ ਲਾਈਟ। ਤਾਂ ਮੈਂ ਇਹ ਲਗਾ ਰਹੀ ਹਾਂ ਸਾਰੀਆਂ ਅੱਖਾਂ 'ਤੇ ਅਤੇ ਫਿਰ ਮੈਂ ਬਲੈਂਡ ਕਰ ਰਹੀ ਹਾਂ ਆਪਣੀਆਂ ਉਂਗਲੀਆਂ ਨਾਲ। ਹੁਣ ਮੇਰੀਆਂ ਅੱਖਾਂ ਪ੍ਰੈਪ ਹੋ ਚੁੱਕੀਆਂ ਤਾਂ ਹੁਣ ਸਮਾਂ ਆ ਗਿਆ ਆਈ ਸ਼ੈਡੋ ਦਾ। ਅਤੇ ਇੱਥੇ ਮੈਂ ਲਗਾ ਰਹੀ ਹਾਂ ਅਨਸਤਾਸੀਆ ਬੈਵਰਲੀ ਹਿਲਸ ਪੈਲਟ 'ਚੋਂ ਮਾਡਰਨ ਰੈਨੇਸਾਂਸ ਪੈਲਟ ਜਿਹੜੀ ਹੈਗੀ ਆ। ਅਤੇ ਇੱਥੇ ਮੈਂ ਲਗਾ ਰਹੀ ਹਾਂ ਰॉ ਸਿਐਨਾ ਆਪਣੀ ਕ੍ਰੀਸ ਦੇ ਵਿੱਚ ਫਲੱਫੀ ਬਰੱਸ਼ ਦੇ ਨਾਲ। ਪਹਿਲੇ ਮੈਂ ਇਹ ਵਾਲਾ ਨਿਊਟਰਲ ਰੰਗ ਲਗਾ ਰਹੀ ਹਾਂ ਆਪਣੀ ਕ੍ਰੀਸ ਦੇ ਵਿੱਚ ਤਾਂ ਕਿ ਹੋਰ ਮੈਂ ਗਾੜਾ ਰੰਗ ਲਾ ਸਕਦੀ ਹਾਂ ਬਾਅਦ 'ਚ ਕ੍ਰੀਸ ਨੂੰ ਹੋਰ ਵੀ ਡਰਾਮੈਟਿਕ ਬਣਾਉਣ ਲਈ। ਤਾਂ ਹੁਣ ਮੈਂ ਜਿਹੜਾ ਕ੍ਰੀਸ ਦਾ ਰੰਗ ਆ ਗਾੜਾ ਕਰਨ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਲਵ ਲੈਟਰ। ਅਤੇ ਇਹ ਥੋੜ੍ਹਾ ਜਿਹਾ ਜਿੱਦਾਂ ਲਾਲ ਜਾਮਣੀ ਜਿਹਾ ਰੰਗ ਆ। ਅਤੇ ਇਹ ਵਾਲਾ ਰੰਗ ਜਿਹੜਾ ਹੈਗਾ ਇਹ ਮੈਂ ਕ੍ਰੀਸ ਦੇ ਵਿੱਚ ਵੀ ਲਗਾਇਆ ਅਤੇ ਨਾਲੇ ਥੋੜ੍ਹਾ ਜਿਹਾ ਮੈਂ ਅੱਖਾਂ ਦੇ ਕੋਨਿਆਂ 'ਤੇ ਵੀ ਲਗਾਇਆ ਸੇਮ ਫਲੱਫੀ ਬਰੱਸ਼ ਦੇ ਨਾਲ। ਅਤੇ ਥੋੜ੍ਹਾ ਜਿਹਾ ਜਿਹੜੀ ਅੱਗੇ ਵਾਲੇ ਕੋਨੇ ਆ ਅੱਖਾਂ ਦੇ ਉੱਥੇ ਵੀ ਲਗਾਇਆ ਇਹ ਵਾਲਾ ਰੰਗ। ਪਰ ਅੱਗੇ ਲਗਾਉਣ ਲਈ ਮੈਂ ਥੋੜ੍ਹਾ ਜਿਹਾ ਬਰੀਕ ਜਿਹਾ ਬਰੱਸ਼ ਯੂਜ਼ ਕੀਤਾ ਤਾਂ ਕਿ ਜ਼ਿਆਦਾ ਇੱਦਾਂ ਫਾਲ ਆਊਟ ਨਾ ਹੋਵੇ। ਹੁਣ ਅੱਖਾਂ ਨੂੰ ਹੋਰ ਵੀ ਡਰਾਮੈਟਿਕ ਬਣਾਉਣ ਲਈ ਮੈਂ ਜਿੱਥੇ ਜਿੱਥੇ ਲਵ ਲੈਟਰ ਦਾ ਰੰਗ ਲਗਾਇਆ ਸੀ ਉਹਦੇ ਉੱਤੇ ਮੈਂ ਲਗਾ ਰਹੀ ਹਾਂ ਵਨੀਸ਼ੀਅਨ ਰੈੱਡ ਰੰਗ। ਹੁਣ ਤੁਹਾਨੂੰ ਦਿਸਦਾ ਹੀ ਹੋਊਗਾ ਹੁਣ ਮੈਂ ਜਦੋਂ ਇਹ ਰੰਗ ਲਗਾ ਰਹੀ ਹਾਂ ਕਿੰਨੀਆਂ ਡਰਾਮੈਟਿਕ ਅੱਖਾਂ ਲੱਗਦੀਆਂ। ਅਤੇ ਪਹਿਲੇ ਮੈਂ ਜਿਹੜਾ ਰੰਗ ਯੂਜ਼ ਕੀਤਾ ਸੀ ਉਹ ਬੜਾ ਨਿਊਟਰਲ ਰੰਗ ਸੀ ਅਤੇ ਫਿਰ ਮੈਂ ਉਸ ਤੋਂ ਗਾੜਾ ਅਤੇ ਫਿਰ ਉਸ ਤੋਂ ਗਾੜਾ ਲਗਾਇਆ। ਫਿਰ ਅੱਖਾਂ ਬਹੁਤ ਡਰਾਮੈਟਿਕ ਲੱਗਣ ਲੱਗ ਪੈਂਦੀਆਂ। ਤੁਸੀਂ ਸੋਚਦੇ ਹੋਵੋਗੇ ਵੀ ਮੈਂ ਅੱਖਾਂ ਦੇ ਸੈਂਟਰ 'ਚ ਕਿਉਂ ਨਹੀਂ ਰੰਗ ਲਗਾਇਆ ਹਾਲੇ। ਤਾਂ ਪਹਿਲੇ ਮੈਂ ਲਗਾਉਂਗੀ ਕੰਸੀਲਰ, ਉਹ ਵੀ ਫਲੈਟ ਬਰੱਸ਼ ਦੇ ਨਾਲ। ਇਹ ਜਿਹੜਾ ਕੰਸੀਲਰ ਹੈਗਾ ਇਹ ਸੇਮ ਆ ਜਿਹੜਾ ਮੈਂ ਆਪਣੀਆਂ ਆਈਲਿਡਸ ਨੂੰ ਪ੍ਰੈਪ ਕੀਤਾ ਸੀ ਪਹਿਲੇ। ਅਤੇ ਇਹ ਹੈਗਾ ਮੇਬਲੀਨ ਏਜ ਰਿਵਾਈਂਡ ਇਰੇਸਰ ਲਾਈਟ ਸ਼ੇਡ ਵਿੱਚ। ਤਾਂ ਮੈਂ ਇਹ ਲਗਾ ਰਹੀ ਹਾਂ ਬਸ ਜਿੱਥੇ ਜਿੱਥੇ ਕੋਈ ਆਈ ਸ਼ੈਡੋ ਨਹੀਂ ਸੀ ਲਗਾਈ। ਫਿਰ ਮੈਂ ਆਪਣੀਆਂ ਉਂਗਲੀਆਂ ਨਾਲ ਇਹ ਵਾਲਾ ਸ਼ੇਡ ਲਗਾਇਆ। ਇਹਦਾ ਨਾਂ ਹੈਗਾ ਵਰਮੀਅਰ। ਅਤੇ ਮੈਂ ਇਹ ਲਗਾਇਆ ਜਿੱਥੇ ਕੰਸੀਲਰ ਲਗਾਇਆ ਸੀ। ਇੱਦਾਂ ਦੇ ਲੁੱਕ ਨੂੰ ਅੰਗਰੇਜ਼ੀ ਵਿੱਚ ਹੇਲੋ ਕਹਿੰਦੇ ਆ। ਫਿਰ ਮੈਂ ਜਿਹੜਾ ਫਲੱਫੀ ਬਰੱਸ਼ ਯੂਜ਼ ਕੀਤਾ ਸੀ ਕ੍ਰੀਸ ਦੇ ਵਿੱਚ ਉਹ ਮੈਂ ਯੂਜ਼ ਕੀਤਾ ਥੋੜ੍ਹਾ ਜਿਹਾ ਅੱਖਾਂ ਨੂੰ ਬਲੈਂਡ ਕਰਨ ਲਈ। ਜਿਹੜਾ ਵਰਮੀਅਰ ਸ਼ੇਡ ਲਗਾਇਆ ਸੀ ਉਹਦੇ ਉੱਤੇ ਫਿਰ ਮੈਂ ਲਗਾ ਰਹੀ ਹਾਂ ਨਿਕਸ ਲਿਕੁਇਡ ਲਾਈਨਰ। ਅਤੇ ਇਹ ਹੈਗਾ ਗੋਲਡਨ ਸ਼ੇਡ ਅਤੇ ਬਹੁਤ ਸੋਹਣਾ ਲੱਗਣਾ ਜਦੋਂ ਇਹ ਰੰਗ ਉਹਦੇ ਉੱਤੇ ਲੱਗ ਗਿਆ। ਅਤੇ ਹੁਣ ਸਾਰੀ ਆਈ ਸ਼ੈਡੋ ਲੱਗ ਚੁੱਕੀ ਆ। ਅਤੇ ਹੁਣ ਸਮਾਂ ਆ ਗਿਆ ਆਈ ਲਾਈਨਰ ਦਾ। ਅਤੇ ਇੱਥੇ ਮੈਂ ਲਗਾ ਰਹੀ ਹਾਂ ਮੇਰਾ ਆਪਣਾ ਫੇਵਰੇਟ ਆਈ ਲਾਈਨਰ। ਇਹ ਹੈਗਾ ਨਿਕਸ ਮੈਟ ਲਿਕੁਇਡ ਲਾਈਨਰ। ਤਾਂ ਇਸ ਲੁੱਕ ਲਈ ਮੈਂ ਥੋੜ੍ਹੀ ਜਿਹੀ ਵਿੰਗ ਵੀ ਬਣਾ ਰਹੀ ਹਾਂ। ਅਤੇ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਸੀ ਮੈਂ ਟੇਪ ਦਾ ਕਾਰਨ ਕੀ ਆ ਲਗਾਉਣ ਦਾ। ਇਹਦੇ ਨਾਲ ਕੀ ਹੁੰਦਾ ਤੁਹਾਡੀ ਜਿਹੜੀ ਵਿੰਗ ਆ ਇਹ ਬੜੀ ਆਸਾਨੀ ਨਾਲ ਬਣ ਜਾਂਦੀ ਆ। ਫਿਰ ਮੈਂ ਅੱਖਾਂ ਨੂੰ ਕੰਪਲੀਟ ਕਰਨ ਲਈ ਆਈ ਲੈਸ਼ਿਜ਼ ਲਗਾਈਆਂ ਅਤੇ ਇਹਦਾ ਨਾਂ ਹੈਗਾ ਕੁਈਨ ਬੀ ਅਤੇ ਇਹ ਹੈਗੀਆਂ ਖੋਕੋ ਲੈਸ਼ਿਜ਼ ਤੋਂ। ਹੁਣ ਮੈਂ ਆਪਣਾ ਮੂੰਹ ਪ੍ਰੈਪ ਕਰਨ ਲੱਗੀ ਹਾਂ ਅਤੇ ਇੱਥੇ ਮੈਂ ਲਗਾ ਰਹੀ ਹਾਂ ਸਮੈਸ਼ ਬਾਕਸ ਫੋਟੋ ਫਿਨਿਸ਼ ਪ੍ਰਾਈਮਰ। ਇਹ ਵਾਲਾ ਸਟੈਪ ਮੈਨੂੰ ਬਹੁਤ ਲੱਗਦਾ ਜਿੱਦਾਂ ਜ਼ਰੂਰੀ ਆ, ਸਪੈਸ਼ਲੀ ਜਦੋਂ ਤੁਸੀਂ ਜਾਂ ਪਾਰਟੀ 'ਤੇ ਜਾ ਰਹੇ ਆ ਤੁਹਾਡਾ ਮੇਕਅਪ ਹਿਲਦਾ ਨਹੀਂ ਸਾਰੀ ਰਾਤ। ਫਾਊਂਡੇਸ਼ਨ ਲਈ ਮੈਂ ਲਗਾ ਰਹੀ ਹਾਂ ਮੈਕ ਸਟੂਡੀਓ ਫਿਕਸ ਫਲੂਇਡ ਫਾਊਂਡੇਸ਼ਨ। ਅਤੇ ਜਿਹੜਾ ਸ਼ੇਡ ਮੈਂ ਲਗਾ ਰਹੀ ਹਾਂ ਇਹ ਹੈਗਾ NC30। ਜਿਹੜੀ ਫਾਊਂਡੇਸ਼ਨ ਆ ਮੈਂ ਇਹ ਲਗਾ ਰਹੀ ਹਾਂ ਡੂਅਲ ਫਾਈਬਰ ਬਰੱਸ਼ ਦੇ ਨਾਲ। ਅਤੇ ਇਹ ਵਾਲਾ ਸਟੈਪ ਜਿਹੜਾ ਹੈਗਾ ਮੈਂ ਥੋੜ੍ਹਾ ਜਿਹਾ ਪ੍ਰੋਡਕਟ ਪਹਿਲੇ ਲਗਾਉਂਦੀ ਹਾਂ, ਫਿਰ ਜਿੱਥੇ ਜਿੱਥੇ ਹੋਰ ਪ੍ਰੋਡਕਟ ਚਾਹੀਦਾ ਫਿਰ ਮੈਂ ਉੱਤੇ ਉਹਦੇ ਲਗਾਉਂਦੀ ਹਾਂ। ਕੌਂਟੂਰ ਔਰ ਹਾਈਲਾਈਟ ਕਰਨ ਲਈ ਜਿਹੜੇ ਪ੍ਰੋਡਕਟ ਮੈਂ ਯੂਜ਼ ਕਰਨ ਜਾ ਰਹੀ ਹਾਂ ਦੋਨੋਂ ਹੈਗੇ ਮੇਬਲੀਨ ਤੋਂ। ਅਤੇ ਪਹਿਲੇ ਮੈਂ ਯੂਜ਼ ਕਰ ਰਹੀ ਹਾਂ ਮੇਬਲੀਨ ਫਿਟ ਮੀ ਫਾਊਂਡੇਸ਼ਨ ਸਟਿਕ ਅਤੇ ਇਹਦਾ ਸ਼ੇਡ ਹੈਗਾ ਕੋਕੋਨਟ। ਤਾਂ ਮੈਂ ਇਹ ਲਗਾ ਰਹੀ ਹਾਂ ਆਪਣੀਆਂ ਗੱਲਾਂ 'ਤੇ, ਥੋੜ੍ਹਾ ਜਿਹਾ ਮੱਥੇ 'ਤੇ, ਨੱਕ 'ਤੇ ਅਤੇ ਨਾਲੇ ਥੋੜ੍ਹਾ ਜਿਹਾ ਠੋਡੀ ਦੇ ਥੱਲੇ।
तो कॉन्टूर ਲਈ मैं लगा रही हाँ Maybelline Age Rewind Eraser। ਇਹਦਾ शेड हैगा लाइट। तो मैं ये लगा रही हाँ अपने नक ते, मत्थे ते, अखां दे थले, थोड़े जिहा जिथे गल्लां ते कॉन्टूर कीता सी ਉਹਦੇ थले, थोड़े जिहा बुल्लां दे आस-पास। जद तक मैं अपने कॉन्टूर ਨੂੰ ब्लेंड कर रही हाँ फ्लैट ब्रश ਦੇ ਨਾਲ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਯਾਰਾਂ ਦੋਸਤਾਂ ਨਾਲ WhatsApp ਤੇ, Snapchat ਤੇ ਔਰ Facebook ਤੇ। ਇੱਥੇ ਮੈਂ ਬੜੀ ਖੁਸ਼ ਸੀਗੀ, ਮੈਂ ਨਵਾਂ ਸਪੰਜ ਯੂਜ਼ ਕਰਨ ਲੱਗੀ ਸੀ ਬਲੈਂਡ ਕਰਨ ਲਈ ਆਪਣੇ ਸਾਰੇ ਜਿੱਥੇ ਹਾਈਲਾਈਟ ਕੀਤਾ ਸੀ। ਮੈਂ ਇਹਨੂੰ ਗਿੱਲਾ ਵੀ ਕੀਤਾ ਸੀ ਪਾਣੀ ਨਾਲ, ਲੇਕਿਨ ਬਹੁਤ ਹੀ ਸਖਤ ਸੀ। ਇਹਦੇ ਨਾਲ ਮੇਰਾ ਪ੍ਰੋਡਕਟ ਬਲੈਂਡ ਹੀ ਨਹੀਂ ਸੀ ਹੁੰਦਾ। ਤੇ ਫਿਰ ਮੈਂ ਬਾਅਦ 'ਚ ਸੋਚਿਆ ਮੈਂ ਆਪਣਾ ਬਿਊਟੀ ਬਲੈਂਡਰ ਨਾਲ ਹੀ ਠੀਕ ਹਾਂ। ਤੇ ਇੱਥੇ ਮੈਂ ਸਾਰੇ ਜਿੱਥੇ ਮੈਂ ਹਾਈਲਾਈਟ ਕੀਤਾ ਸੀ ਬਲੈਂਡ ਕਰ ਰਹੀ ਹਾਂ। ਫਿਰ ਮੈਂ ਆਪਣਾ ਕੌਂਟੂਰ ਸੈੱਟ ਕੀਤਾ Anastasia Beverly Hills ਕੌਂਟੂਰ ਕਿਟ ਨਾਲ। ਮੈਂ ਇਹ ਵਾਲਾ ਰੰਗ ਲਗਾਇਆ ਜਿੱਥੇ ਮੈਂ ਕੌਂਟੂਰ ਕੀਤਾ ਸੀ। ਤੇ ਫਿਰ ਜਿੱਥੇ ਮੈਂ ਹਾਈਲਾਈਟ ਕੀਤਾ ਸੀ ਉੱਥੇ ਮੈਂ ਲਗਾਇਆ Ben Nye ਲਗਜ਼ਰੀ ਪਾਊਡਰ। ਤੇ ਇਹਦਾ ਸ਼ੇਡ ਹੈਗਾ ਬਨਾਨਾ ਸ਼ੇਡ। ਫਿਰ ਮੈਂ ਥੋੜਾ ਜਿਹਾ ਗੱਲਾਂ ਤੇ ਲਗਾਇਆ ਇਹ ਵਾਲਾ ਟਾਰਟ ਬਲਸ਼। ਤੇ ਇਹਦਾ ਨਾਮ ਹੈਗਾ ਪਾਰਟੀ। ਦੇਖਣ ਨੂੰ ਜਿਹੜਾ ਇਹ ਵਾਲਾ ਬਲਸ਼ ਹੈਗਾ ਇੱਦਾਂ ਲੱਗਦਾ ਜਿੱਦਾਂ ਜਦੋਂ ਮੈਂ ਲਗਾਉਂਗੀ ਜ਼ਿਆਦਾ ਸੋਹਣਾ ਨਹੀਂ ਲੱਗੂਗਾ, ਲੇਕਿਨ ਜਦੋਂ ਮੈਂ ਲਗਾਉਂਦੀ ਹਾਂ ਇਹ ਮੈਨੂੰ ਬਹੁਤ ਪ੍ਰੋਡਕਟ ਪਸੰਦ ਆ। ਹੁਣ ਅੱਖਾਂ ਕੰਪਲੀਟ ਕਰਨ ਲਈ ਮੈਂ ਲਗਾ ਰਹੀ ਹਾਂ Maybelline Lash Sensational ਮਸਕਾਰਾ। ਤੇ ਇਹ ਮੈਂ ਲਗਾ ਰਹੀ ਹਾਂ ਆਪਣੀਆਂ ਥੱਲੇ ਵਾਲੀ ਲੈਸ਼ਿਸ ਤੇ। ਇਹ ਵਾਲਾ ਮਸਕਾਰਾ ਜਿਹੜਾ ਹੈਗਾ ਮੈਨੂੰ ਬਹੁਤ ਪਸੰਦ ਆ। ਇਹਦਾ ਬ੍ਰਸ਼ ਜਿਹੜਾ ਹੈਗਾ ਬਹੁਤ ਅੱਛੀ ਤਰ੍ਹਾਂ ਤੁਹਾਡੇ ਥੱਲੇ ਵਾਲੀ ਲੈਸ਼ਿਸ ਤੇ ਪ੍ਰੋਡਕਟ ਲੱਗਦਾ। ਹਾਈਲਾਈਟ ਲਈ ਮੈਂ ਲਗਾ ਰਹੀ ਹਾਂ ਮੇਰੀ ਲੂਮਨਾਈਜ਼ਰ। ਤੇ ਇਹ ਪ੍ਰੋਡਕਟ ਹੈਗਾ The Balm Cosmetics ਤੋਂ। ਤੇ ਪਹਿਲੇ ਮੈਂ ਫਲੈਟ ਬ੍ਰਸ਼ ਲੈ ਕੇ ਆਪਣੇ ਭਰਵੱਟਿਆਂ ਦੇ ਥੱਲੇ ਲਗਾ ਰਹੀ ਹਾਂ। ਤੇ ਫਿਰ ਮੈਂ ਫੈਨ ਬ੍ਰਸ਼ ਲੈ ਕੇ ਆਪਣੀਆਂ ਗੱਲਾਂ ਤੇ, ਥੋੜੇ ਜਿਹੇ ਨੱਕ ਤੇ ਤੇ ਥੋੜੇ ਜਿਹੇ ਬੁੱਲਾਂ ਦੇ ਉੱਤੇ ਲਗਾ ਰਹੀ ਹਾਂ ਪ੍ਰੋਡਕਟ। ਬੁੱਲਾਂ ਲਈ ਮੈਂ ਲਗਾ ਰਹੀ ਹਾਂ ਮਿਲਾਨੀ ਤੋਂ ਜਿਹੜਾ ਲਿਪ ਲਾਈਨਰ ਹੈਗਾ। ਤੇ ਇਹਦਾ ਨਾਮ ਹੈਗਾ ਹੌਟ ਪਿੰਕ। ਤੇ ਫਿਰ ਜਿਹੜਾ ਲਿਪਸਟਿਕ ਦਾ ਰੰਗ ਆ ਇਹ ਹੈਗਾ Anastasia Beverly Hills ਤੋਂ। ਤੇ ਇਹ ਹੈਗਾ ਲਿਕੁਇਡ ਮੈਟ ਲਿਪਸਟਿਕ। ਤੇ ਇਹਦਾ ਨਾਮ ਹੈਗਾ ਰੀਓ। ਹੁਣ ਇਹ ਹੈਗਾ ਆਖਰੀ ਸਟੈਪ। ਇੱਥੇ ਮੈਂ ਲਗਾ ਰਹੀ ਹਾਂ ਆਪਣੀ Urban Decay All Nighter ਸੈਟਿੰਗ ਸਪਰੇ। ਤੇ ਇਹਦਾ ਕਾਰਨ ਕੀ ਆ ਕਿ ਜਦੋਂ ਤੁਸੀਂ ਇਹ ਪ੍ਰੋਡਕਟ ਲਗਾਉਂਦੇ ਆ ਤੁਹਾਡਾ ਮੇਕਅਪ ਹਿਲਦਾ ਨਹੀਂ ਸਾਰੀ ਰਾਤ। ਤੁਹਾਨੂੰ ਦਿਸਦਾ ਹੀ ਹੋਗਾ ਇਹ ਸੰਗੀਤ ਵਾਲਾ ਲੁੱਕ ਆ। ਤਾਂ ਉੱਥੇ ਮੈਂ ਜ਼ਰੂਰ ਗਿੱਧਾ ਵੀ ਪਾਉਂਗੀ, ਨਾਲੇ ਪਸੀਨਾ ਵੀ ਬਹੁਤ ਆਊਗਾ ਮੈਨੂੰ। ਤੇ ਇਹ ਜ਼ਰੂਰੀ ਸਟੈਪ ਆ ਵੀ ਤੁਹਾਡਾ ਮੇਕਅਪ ਲੱਥੇ ਨਾ। ਮੇਰਾ ਜਿਹੜਾ ਦੁਪੱਟਾ ਹੈਗਾ ਮੇਰੀ ਕਜ਼ਨ ਨੇ ਭੇਜਿਆ ਮੈਨੂੰ ਇੰਡੀਆ ਤੋਂ। ਮੈਨੂੰ ਇਹ ਬਹੁਤ ਹੀ ਪਸੰਦ ਆ। ਇਹਦੇ ਆਸ-ਪਾਸ ਜਿਹੜਾ ਗੋਟਾ ਹੈਗਾ ਇਹ ਗੋਟਾ ਪੱਤੀ ਵਾਲਾ ਕੰਮ ਆ। ਤੇ ਨਾਲੇ ਥੋੜ੍ਹੇ ਜਿਹੇ ਜਿੱਦਾਂ ਪਰਲ ਦਾ ਕੰਮ ਵੀ ਆ ਆਸ-ਪਾਸ, ਲੇਕਿਨ ਇਹਦੇ ਨਾਲ ਸੂਟ ਨਹੀਂ ਆ ਮੇਰੇ ਕੋਲ। ਤੇ ਮੈਂ ਸੋਚਦੀ ਸੀ ਮੈਂ ਤੁਹਾਡੇ ਤੋਂ ਓਪੀਨੀਅਨ ਲਵਾਂ ਮੈਂ ਇਹਦੇ ਨਾਲ ਕੀ ਬਣਵਾਵਾਂ। ਸੂਟ ਬਣਾਵਾਂ, ਲਹਿੰਗਾ ਬਣਵਾਵਾਂ, ਸ਼ਰਾਰਾ ਬਣਵਾਵਾਂ, ਤਾਂ ਇਹਦੇ ਨਾਲ ਪਜਾਮੀ ਜਾਂ ਸਲਵਾਰ ਕੀ ਇਹਦੇ ਨਾਲ ਸੋਹਣਾ ਲੱਗੂਗਾ। ਤਾਂ ਤੁਸੀਂ ਪਲੀਜ਼ ਆਪਣੇ ਸੁਜੈਸ਼ਨ ਦਿਓ ਕਮੈਂਟ ਬਾਕਸ ਦੇ ਵਿੱਚ। ਲੇਕਿਨ ਮੈਂ ਇਸ ਲੁੱਕ ਨਾਲ ਤੇ ਪਰਾਂਦੀ ਦੇ ਨਾਲ ਜਿਹੜਾ ਪੰਜਾਬੀ ਮੇਕਅਪ ਜਿਹੜੇ ਵੀਡੀਓ ਸੀਗੀ ਮੇਰੀ, ਮੈਂ ਉਹ ਵਾਲਾ ਸੂਟ ਪਾਇਆ। ਉਹਦੇ ਵਿੱਚ ਮੈਂ ਹਰਾ ਤੇ ਜਾਮਨੀ ਰੰਗ ਪਾਇਆ ਸੀ। ਮੈਨੂੰ ਬਹੁਤ ਸਾਰੇ ਕੰਪਲੀਮੈਂਟ ਮਿਲੇ ਇਹ ਸੂਟ ਪਾ ਕੇ ਜਦੋਂ ਮੈਂ ਪਹਿਲੀ ਵਾਰੀ ਪਾਇਆ ਸੀ। ਤੇ ਮੈਂ ਸੋਚਿਆ ਮੈਂ ਕਿਉਂ ਨਾ ਫੇਰ ਦੁਬਾਰਾ ਪਾਵਾਂ। ਮੈਨੂੰ ਉਮੀਦ ਹੈ ਤੁਹਾਨੂੰ ਇਹ ਟਿਊਟੋਰੀਅਲ ਪਸੰਦ ਆਇਆ ਹੋਵੇਗਾ। ਤੇ ਆਪਾਂ ਫੇਰ ਮਿਲਦੇ ਹਾਂ। ਬਾਏ।